ਕਿ ਬਹੁਤ ਦਿਨਾਂ ਬਾਅਦ ਬਣਾਉਣ ਲੱਗਾ ਜੀ ਮੈਂ ਅੰਦਰ ਟੰਗੀ ਹੋਈ ਹੈ ਚਾਬੀ ਲੈ ਕੇ ਚੱਲਦੇ ਹਾਂ ਅਤੇ ਹੁਣ ਕਵਰ ਹਟਾਉਂਦੇ ਹਾਂ ਲਓ ਜੀ ਕਵਰ ਅਸੀਂ ਹਟਾ ਦਿੱਤਾ ਜੀ ਖੁੱਲਦਾ ਇੱਥੇ ਰਿਮੋਟ ਜਿਹਾ ਲੱਗਾ ਹੁੰਦਾ ਖੁੱਲ ਜਾਂਦੀ ਇਹ ਪਰ ਉਦੋਂ ਦੁਬਾਰਾ ਸਾਹਿਬ ਤੋਂ ਲਗਾਇਆ ਹੋਇਆ ਅਤੇ ਪਹਿਲਾਂ ਕੀ ਇੱਥੇ ਸਟੇਰਿੰਗ ਦੇ ਉੱਤੇ ਲਿਖਿਆ ਹੋਇਆ ਮਾਰੂਤੀ कलर कुलर एकदम वधिया सूरज घूमदा जिदा धुप लै के आ पे घूमने म्यूजिक एंजॉय किया म्यूजिक की हाल चाल आई होप कि तुसीं सारे ठीक होवोंगे अज व्लॉग बहुत दिनों बाद बनाउन लगा जी मैं कोई काम सी बहुत जरूरी ते वो भी तुहानू दसांगे बाद विच ते अज व्लॉग बनावांगे असीं गड्डी तुहानू देखी सी तुसीं गड्डी लैके आया सी मैं मारुति 800 CC वो तुहानू दिखावांगे अज उहदा रिव्यू करांगे किन्ने दी लियांदी की आ उहदे विच तुहानू दिखावांगे चलदे आ अंदर टंगी हुई है चाबी लै के चलते हैं चाबी असी लै ली जी अभी देख सकते हैं चाबी हूँ जाके गड्डी बाहर खड़ी है कपड़ा मैं दिता है उ कवर जहा देख सकते हैं तो हम कवर हटाने लो जी कवर असी हटा दिता है तीन देख सकते हैं जी मारुति 800 CC देख सकते हैं हम असी बड़ा कपड़ा मारना है धूड़ बड़ी जमी हुई है तो चाबी इदा लगती है इदा कि पहला अजक आ गई हैं गड्डिया इलेक्ट्रॉनिक और इदा इतने रिमोट जहा लगा हों खुल जाती है पर उदा नहीं ये तीन देख सकते अंदरों इंटीरियर पूरा वधिया पूरी ए टू जेड ओके गड्डी है तीन देख सकते हैं ये बाबा जी का खंडा असी आपू मतलब गुरुद्वारा साहब तो लगाया हुआ देख सकते हैं गड्डी दे विच गर्मी इन्नी है कि मतलब कि धुप्पे खड़ी सी टाकियां सारियां खोल दिंदे आं नहीं देख सकदे पिछलियां भी खोल दिंदा टाकियां गर्माइश जी अंदरों सारी निकल जाए स्टार्ट नहीं सी किन्ने दिन जी अज स्टार्ट कीती है नहीं देख सकदे आवाज गड्डी दी आवाज पूरी बहुत दिन बाद स्टार्ट कीती है तुम दिखाने हूँ इंटीरियर की हैगा आ कोस्टली बहुत पुरानी गड्डी है कि तुम देख सकते हैं कि जो स्टेयरिंग भी है वह भी तुम दिखावे कि ये मैनुअल ही आ ना कि पावर स्टेयरिंग है यदा ट्रेन तुम देख सकते ट्रेन का बहुत रौला पिछे ट्रेन ना करी आ ट्रेन साढ़े घर लागे हुई है तुम पहले ब्लॉग च भी देखे होगा पहला कि इतने स्टेयरिंग लिखा हुआ मारुति हिंदी मतलब ये स्टेयरिंग भी देखो किड्डा वड्डा गोल पूरा स्टेयरिंग मतलब कि वड्डा ज्यादा स्टेयरिंग है जिदा कि अजकल नवीं गड्डिया दे विच इदा दा स्टेयरिंग नहीं हुंदा छोटा जिहा स्टेयरिंग हुंदा नाले कि वह आराम नाल घूम जांदा ये हैगा जी मैनुअल मतलब कि हार्ड आ स्टेयरिंग कमान नूं ते चाबी असीं ऑन कर लैने आ नहीं देख सकदे चाबी होई आ ऑन ते इहदे विच आ ਤੁਸੀਂ ਦੇਖ ਸਕਦੇ ਹਾਂ ਰੀਅਲ ਦੇ ਵਿੱਚ ਹੀ ਸਟੇਅਰਿੰਗ ਦੇ ਵਿੱਚ ਤੁਸੀਂ ਦੇਖ ਸਕਦੇ ਹੈ ਕਿ ਇੱਥੋਂ ਉਹੀ ਲਾਈਟਾਂ ਜਗਦੀਆਂ ਮੇਨ ਲਾਈਟ ਅਤੇ ਇਹ ਹੈ ਜੀ ਏਸੀ ਏਸੀ ਦਾ ਜਿੱਦਾਂ ਕਿ ਇਲੈਕਟ੍ਰੋਨਿਕ ਦਾ ਵਿੱਚ ਤਾਂ ਚੱਲਦਾ ਹੈ ਏਸੀ ਦੂਜੀ ਤਰ੍ਹਾਂ ਜਿੱਦਾਂ ਬਟਨ ਬੁਟਨ ਹੁੰਦੇ ਆ ਇਹਦੇ ਵਿੱਚ ਚੱਲਦਾ ਆ ਤੁਸੀਂ ਦੇਖ ਸਕਦੇ ਹਾਂ ਚਾਬੀ ਕਰ ਦਿੰਦੇ ਹਾਂ ਔਨ ਤੁਸੀਂ ਦੇਖ ਸਕਦੇ ਆਵਾਜ਼ नॉर्मल हवा है ये मतलब फैन आ कला मतलब कि कला फैन ही है ना गर्म हवा मारदा ना ठंडी मतलब सियाल च ठंडी मारदा गर्मिया च गर्म मारदा देख सकते हैं लिखा पुश इस जो भी रख सकते समान समून मतलब कि पहला हो सकता एसी हो कूल लिखे होट लिखे जो भी आ जगाड़ जहा लगा इधर कूल होट हो जाता देख सकते हैं स्पीकर तो असी जिदन लिया उदन ही रखाया हर मुड़ पिया स्पीकर पिछे लगे हुए घटो घट 3-4 हज़ार के स्पीकर तो लवाने पे उदा नॉर्मली FM सुनने जो भी है
ਆ ਗਿਆ ਬਟਨ ਲਵਾ ਦਿੱਤਾ ਹੋ ਗਿਆ ਔਨ ਜਿੱਦਾਂ ਚੱਲ ਰਿਹਾ FM ਨੂੰ ਕਰ ਦਿੰਦੇ ਹਾਂ ਬੰਦ ਇਹ ਵੀ ਅਸੀਂ ਖੁਦ ਹੀ ਲਵਾਇਆ ਚਾਰਜਰ ਕਰਨ ਨੂੰ ਫੋਨ ਪਾਉਣਾ ਪਿਆ ਦੇ ਸਕਦੇ ਹੁਣ ਤੁਹਾਨੂੰ ਸ਼ੀਸ਼ਾ ਪਿਛਲਾ ਬੈਕ ਦੇ ਸਕਦੇ ਹਾਂ ਵਿੱਚ ਸ਼ਹੀਦ ਭਗਤ ਸਿੰਘ ਜੀ ਦੀ ਫੋਟੋ ਲਗਾਈ ਹੋਈ ਹੈ ਅਸੀਂ ਕਿਉਂਕਿ ਉੱਦਣ ਹੀ ਲਗਾ ਦਿੱਤੀ ਸੀ ਜਿੱਦਣ ਲਿਆਂਦੀ ਸੀ ਦੂਏ ਤੀਏ ਦਿਨ ਮੈਂ ਅਤੇ ਆਹ ਉੱਤੇ ਲਾਈਟਾਂ ਜੋ ਕਿ ਨਹੀਂ ਚੱਲਦੀਆਂ ਤੁਸੀਂ ਦੇਖ ਸਕਦੇ ਹਾਂ ਅਤੇ ਆਹ ਧੁੱਪ ਧੁੱਪ ਤੋਂ ਬਚਣ ਲਈ ਲਗਾਏ ਹੋਏ ਆ ਤੁਸੀਂ ਬਾਹਰ ਦਾ ਤੁਸੀਂ ਦੇਖ ਸਕਦੇ ਹਾਂ ਅੰਦਰ ਇੰਨੀ ਗਰਮੀ ਆ ਹੁਣ ਚੱਲਦੇ ਹਾਂ ਬਾਹਰ ਬਾਹਰ ਤੁਹਾਨੂੰ ਦਿਖਾਉਣਾ ਹੈ ਇਹਦਾ ਇੰਜਨ ਇੱਥੋਂ ਬੋਨਟ ਖੁੱਲਦਾ ਨਹੀਂ ਦੇਖਦੇ ਇਹਦੇ ਲਈ ਇਹਨੂੰ ਕਰਨਾ ਅਤੇ ਬੋਨਟ ਖੁੱਲ ਜਾਂਦਾ ਇਹ ਬੜਾ ਮਤਲਬ ਵਧੀਆ ਜਿਹਾ ਲੱਗਾ ਮੈਨੂੰ ਦੇਖ ਸਕਦੇ ਜੀ ਇੱਥੇ ਲਾਉਣੀ ਪੈਂਦੀ ਸੀ ਸੋ ਇੰਜਨ ਤੁਸੀਂ ਦੇਖ ਸਕਦੇ ਗੱਡੀ ਦਾ ਬਿਲਕੁਲ ਓਕੇ ਆ ਸਾਰਾ ਕੁਝ ਚੱਲ ਰਿਹਾ ਬੈਟਰੀ ਵੀ ਨਵੀਂ ਦਿਖਾਈ ਆ ਜਿੱਥੋਂ ਲਈ ਸੀ ਬੈਟਰੀ ਪੂਰੀ ਨਵੀਂ ਰੇਡੀਏਟਰ ਠੀਕ ਹੈ ਸਾਵਧਾਨੀਆਂ ਲਿਖੀਆਂ ਹੋਈਆਂ ਤੁਸੀਂ ਦੇਖ ਸਕਦੇ ਹਾਂ ਖਤਰਾ ਡੇਂਜਰ ਵਿੱਚ ਪਾਣੀ ਪਈਦਾ ਕੂਲੈਂਟ ਇਹ ਹੈ ਜੀ ਇੰਜਨ ਇਹਦਾ ਇੰਜਨ ਪੂਰਾ ਛੋਟਾ ਜਿਹਾ ਪੂਰਾ ਹੱਥ ਵਿੱਚ ਦੇਖ ਸਕਦੇ ਤੁਸੀਂ ਹੱਥ ਜਿੱਡਾ ਇੰਜਨ ਆ ਇੱਥੋਂ ਲੈ ਕੇ ਇੱਥੇ ਤੱਕ ਜੀ 3 ਸਿਲੰਡਰ ਇੰਜਨ ਆ ਅਤੇ ਦੇਖ ਸਕਦੇ ਤੁਸੀਂ 1 2 ਅਤੇ ਆਹ 3 3 ਸਿਲੰਡਰ ਇੰਜਨ ਆ ਅਤੇ ਥੋੜ੍ਹਾ ਬਹੁਤਾ ਵਾਇਰ ਦਾ ਵੀ ਕੰਮ ਕਰਾਉਣਾ ਪਿਆ ਲਾਈਟ ਦੀ ਵਾਇਰ ਵੂਇਰ ਦਾ ਕਰਾਉਣਾ ਪਿਆ ਕਨੈਕਸ਼ਨ ਨਹੀਂ ਸੀਗੇ ਅਤੇ ਇੰਜਨ ਤੁਸੀਂ ਦੇਖ ਸਕਦੇ ਹਾਂ ਪੂਰਾ ਓਕੇ ਆ ਹੁਣ ਤੁਹਾਨੂੰ ਦਿਖਾਉਂਦੇ ਹਾਂ ਪੂਰੀ ਗੱਡੀ ਦਾ ਬੈਕ ਸਾਈਡ ਅਤੇ ਸਾਈਡਾਂ ਬੋਨਟ ਕਰ ਦਿੰਦੇ ਹਾਂ ਬੰਦ ਤੁਸੀਂ ਦੇਖ ਸਕਦੇ ਹਾਂ ਜੀ ਗੱਡੀ ਦੀ ਕੰਡੀਸ਼ਨ ਦੇਖ ਸਕਦੇ ਤੁਸੀਂ ਕਲਰ ਕੁਲਰ ਇੱਕਦਮ ਵਧੀਆ ਆ ਥੋੜ੍ਹਾ ਬਹੁਤਾ ਆ ਸ਼ੀਸ਼ਾ ਦੀ ਕੰਡੀਸ਼ਨ ਠੀਕ ਆ ਉੱਧਰਲਾ ਪਰ ਸ਼ੀਸ਼ਾ ਜਾਂਦਾ ਲੱਗਾ ਤੁਸੀਂ ਦੇਖ ਸਕਦੇ ਹਾਂ ਤੁਹਾਨੂੰ ਦਿਖਾਉਣਾ ਉੱਧਰ ਹੀ ਜਾ ਅਤੇ ਅਸੀਂ ਜਿੱਦਾਂ ਕਿ ਜਦੋਂ ਲਈ ਮੈਂ ਉੱਦਣ ਹੀ ਇੱਥੇ ਜਿੱਦਾਂ ਖਰਾਬ ਜਿਹਾ ਸੀਗਾ ਪੇਪਰ ਜਿਹਾ ਕਰਾ ਦਿੱਤਾ ਬਲੈਕ ਟੇਪਿੰਗ ਇੱਥੇ ਵੀ ਪੈਟਰੋਲ ਬਲੈਕ ਟੇਪ ਕਰਾ ਦਿੱਤੀ ਜਿੱਦਣ ਮੈਂ ਲਿਆਉਂਦੀ ਸੀ ਪਿੱਛੇ ਦੇਖ ਸਕਦੇ ਸ਼ਹੀਦ ਭਗਤ ਸਿੰਘ ਜੀ ਦੀ ਫੋਟੋ ਲਗਾ ਦਿੱਤੀ ਸੀ ਅਤੇ ਤੁਸੀਂ ਪਿੱਛਿਓਂ ਬੈਕ ਦੇਖ ਸਕਦੇ ਹਾਂ ਗੱਡੀ ਪੂਰੀ ਵਧੀਆ ਆ ਥੋੜ੍ਹੀਆਂ ਬਹੁਤੀਆਂ ਮਾੜੀਆਂ ਮੋਟੀਆਂ ਝਰੀਟਾਂ ਆ ਬਸ ਉਹ ਨੋਰਮਲ ਗੱਡੀ 'ਤੇ ਹੁੰਦੀਆਂ ਹੀ ਆ ਜਿੰਨੀ ਕੁ ਕੋਸਟਲੀ ਆਈ ਆ ਮੈਂ ਤੁਹਾਨੂੰ ਦੱਸ ਦੂੰਗਾ ਲੱਟਾਂ ਵੀ ਬਿਲਕੁਲ ਓਕੇ ਤੁਸੀਂ ਦੇਖ ਸਕਦੇ ਹਾਂ ਅਤੇ ਵੀਲ ਕੱਪ ਅਸੀਂ ਆ ਵੀਲ ਜੇ ਸੀਗੇ ਮਤਲਬ ਕਿ ਪੇਂਟ ਮੈਂ ਮਾਰ ਕੇ ਸਪਰੇ ਲੈ ਆਉਂਦੀ ਸੀ ਜਿਹੜੀ ਕਿ ਅੱਜ ਕੱਲ੍ਹ ਮਿਲਦੀ ਤੁਸੀਂ ਪਤਾ ਹੀ ਆ 150-200 ਦੀ ਸਪਰੇ ਮਿਲਦੀ ਇੱਥੇ ਮਾਰ ਕੇ ਰਿਮਾਂ 'ਤੇ ਤਾਂ ਵੀਲ ਕੱਪ ਪਾ ਦਿੱਤੇ ਇਹ 350-400 ਦੇ ਆਏ ਸੀ ਇਹ ਪਾ ਦਿੱਤੇ ਵੀਲ ਕੱਪ ਅੱਗੇ ਵੀ ਥੋੜ੍ਹੇ ਵਧੀਆ ਜਿਹੇ ਲੱਗਦੇ ਆ ਟਾਇਰ ਗੱਡੀ ਦੇ ਤੁਸੀਂ ਦੇਖ ਸਕਦੇ ਹਾਂ ਪੂਰੇ ਨਵੇਂ ਆ ਅਜੇ ਤੱਕ ਗੁੱਲੀਆਂ ਵੀ ਘਸੀਆਂ ਨਹੀਂ ਦੇਖ ਸਕਦੇ ਪੂਰਾ ਟਾਇਰ ਨਵਾਂ ਅਤੇ ਇਹਦੇ ਵਿੱਚ ਗੱਡੀ ਥੋੜ੍ਹੀ ਚੱਕੀ ਅਸੀਂ ਕਮਾਨੀਆਂ ਇੱਕ ਪਟਾ ਸੀਗਾ ਤੁਸੀਂ ਦੇਖ ਸਕਦੇ ਇਹਨੂੰ ਕਮਾਨੀਆਂ ਕਹਿੰਦੇ ਆ ਇੱਕ ਪਟਾ ਸੀਗਾ ਇੱਕ ਇੱਕ ਅਸੀਂ ਰੱਖ ਲਿਆ 2 ਕਰ ਦਿੱਤੇ ਅਤੇ ਪਿੱਛਿਓਂ ਵੀ ਹਲਕੀ ਜਿੱਦਾਂ ਚੱਕ ਹੋ ਗਈ ਆ ਮਤਲਬ ਵਧੀਆ ਲੱਗਦੀ ਪਿੱਛਿਓਂ ਪਹਿਲਾਂ ਬਹੁਤ ਨੀਵੀਂ ਸੀ ਟਾਇਰ ਜੇ ਨੀਵੇਂ ਲੱਗਦੇ ਸੀ ਫਿਰ ਲੱਗਾ ਹੋਇਆ ਮਰੂਤੀ ਦਾ ਲੋਗੋ ਅਤੇ ਤੁਹਾਨੂੰ ਇੱਧਰੋਂ ਵੀ ਦਿਖਾ ਦਿੰਦੇ ਹਾਂ ਇੱਧਰ ਆਈ ਜਿੱਦਾਂ ਸੀਟਾਂ ਉੱਤੇ ਇੱਥੇ ਸੀਗਾ ਇੱਕ ਕਵਰ ਜਿਹਾ ਪਲਾਸਟਿਕ ਦਾ ਉਹ ਮੈਂ ਕੱਢ ਕੇ ਰੱਖ ਦਿੱਤਾ ਮਤਲਬ ਕਿ ਹੁਣ ਖੁੱਲ੍ਹੀ ਖੁੱਲ੍ਹੀ ਥਾਂ ਆ ਅਤੇ ਇੱਥੇ ਰੱਖਿਆ ਹੋਇਆ ਜੀ ਕੱਪੜਾ ਗੱਡੀ ਡਸਟ ਸਾਫ਼ ਕਰਨ ਨੂੰ ਅਤੇ ਮਾਸਕ ਪਿਆ ਹੋਇਆ ਆਪਣਾ ਟੈਡੀ ਆ ਗੱਡੀ ਦੇ ਵਿੱਚ ਰੱਖਣ ਨੂੰ ਲਿਆ ਸੀ ਅਤੇ ਆਇਆ ਜੀ ਸੋਲਰ ਪੈਨਲ ਜੋ ਕਿ ਗੂੰਦ ਦਾ ਹੈ ਨਹੀਂ ਲਾਇਆ ਸੀ ਨਿਆਣਿਆਂ ਨੇ ਖਿੱਚ ਖਿੱਚ ਕੇ ਤੋੜ ਦਿੱਤਾ ਨਹੀਂ ਦੇਖ ਸਕਦੇ ਹਾਂ ਇਹ ਸੂਰਜ ਦੇ ਵਿੱਚ ਘੁੰਮਦਾ ਨਹੀਂ ਦੇਖ ਸਕਦੇ ਜਿੱਦਾਂ ਧੁੱਪ 'ਚ ਲੈ ਗਿਆ ਰਾ ਪਿਆ ਘੁੰਮਣ ਇਹਨੂੰ ਰੱਖ ਦਿੰਦੇ ਹੁਣ ਵਿੱਚ ਇਹ ਵਿੱਚ ਨੇ ਗੱਡੀ ਦੇ ਕਾਗਜ਼ ਆਹ ਗੱਡੀ ਦੇ ਪੇਪਰ ਅਤੇ ਗੱਡੀ ਹੈਗੀ ਹੈ ਜੀ ਮਤਲਬ ਪਾਸ 23 ਤੱਕ ਹੈਗੀ ਆ ਆਪਣੀ ਬਾਈ ਚੱਲ ਰਿਹਾ 2 ਸਾਲ ਦੀ ਪਾਸ ਆ ਤੋ ਪਾਸ ਬਾਅਦ 'ਚ ਕਰਾ ਲਾਂਗੇ ਕੋਈ ਚੱਕਰ ਨਹੀਂ ਅਜੇ 2 ਸਾਲ ਚੱਲ ਜਾਣੀ ਹੈ ਨਾ ਜੀ ਗੱਡੀ ਦੀ ਕੋਸਟ ਲਗਭਗ 45,000 ਦੀ ਲਿਆਂਦੀ ਮੈਂ 5,000 ਉੱਤੇ ਲਾਇਆ ਜਿੱਦਾਂ ਕਿ ਵਾਇਰ ਵੂਇਰ ਹੀ ਉਹਦਾ ਮਤਲਬ ਉਹ ਸੁੱਕੜਾ ਸੁੱਕੜਾ ਹੀ ਪਵਾਈਆਂ ਅਤੇ 50,000 ਦੀ ਗੱਡੀ ਪੈ ਗਈ ਹੈ ਜੀ ਗੱਡੀ 23 ਤੱਕ ਪਾਸ ਆ 22 ਚੱਲ ਰਿਹਾ ਮਤਲਬ ਕਿ 2 ਸਾਲ ਚੱਲਣੀ ਆ ਹੋਰ ਅਤੇ ਆਪਣਾ ਗੱਡੀ ਦੀ ਤੁਸੀਂ ਕੰਡੀਸ਼ਨ ਦੇਖ ਹੀ ਲਈ ਆ ਅਤੇ ਗੱਡੀ ਅਸੀਂ ਲਿਆਂਦੀ ਸੀਗੀ
ਮਤਲਬ ਕਿ 3 ਕੁ ਮਹੀਨੇ 4 ਕੁ ਮਹੀਨੇ ਹੋਏ ਆ ਮੈਨੂੰ ਲੈਂਦੀ ਨੂੰ। ਅਤੇ ਅਸੀਂ ਮਤਲਬ ਕਿ ਮੈਂ ਜਿੱਦਾਂ ਕਿ ਭਰਾ ਨੇ ਸਿਖਾਉਣੀ ਸੀਗੀ ਮੈਂ ਜਿੱਦਾਂ ਪਹਿਲਾਂ ਸਿੱਖੀ ਹੋਈ ਸੀਗੀ ਉੱਧਰ ਜਦੋਂ ਮੈਂ ਬੰਗਾਲ ਗਿਆ ਸੀ। ਅਤੇ ਹੁਣ ਇਹਦੀ ਗੱਡੀ ਦੀ ਮਤਲਬ ਕਿ ਕੀਮਤ ਜਿੱਦਣੀ ਮੈਂ ਲਿਆਂਦੀ ਉੱਦਣੀ ਉਹਦੀ ਕੀਮਤ ਮਤਲਬ ਮੈਨੂੰ ਯਾਰ ਦੋਸਤ ਕਹਿਣ ਲੱਗ ਪਏ ਮੈਨੂੰ ਦੇ ਦੇ 60,000 ਦੀ, ਮੈਨੂੰ ਦੇ ਦੇ 55,000 ਦੀ। ਮੈਂ ਕਿਹਾ ਨਹੀਂ, ਫਰਕ ਹੀ ਗੱਡੀ ਵਧੀਆ ਆ, ਕੰਡੀਸ਼ਨ ਤੁਸੀਂ ਦੇਖ ਹੀ ਲਈ। ਸਪੀਕਰ ਤੁਹਾਨੂੰ ਦਿਖਾ ਦਿੰਦਾ ਮੈਂ ਬੈਕ ਸਾਈਡ ਇੱਧਰੋਂ, ਅਤੇ ਚੱਲਦੇ ਬੈਕ ਸਾਈਡ ਤੁਹਾਨੂੰ ਸਪੀਕਰ ਦਿਖਾ ਦਿੰਦਾ। ਚਾਬੀ ਲਾ ਕੇ ਖੁੱਲ੍ਹਦੀ, ਬਟਨ ਨੱਪੋ ਅਤੇ ਪੂਰਾ ਹੀ ਲੋਹਾ ਹੈ, ਤੁਸੀਂ ਦੇਖ ਸਕਦੇ ਹਾਂ ਬਹੁਤ ਹਾਰਡ ਚੱਕਣੀ ਪੈ ਰਹੀ ਹੈ, ਤੁਸੀਂ ਦੇਖ ਸਕਦੇ ਹਾਂ। ਸੋ ਸਪੀਕਰ ਬੋਸਟਿਕ ਦੇ ਸਪੀਕਰ ਪਾਏ ਸੀ 2, ਇਹ ਘੱਟੋ ਘੱਟ ਵੀ 2600 ਦੇ ਪਏ ਸੀਗੇ, 2500-2600 ਦੇ ਪਏ ਸੀਗੇ, ਵਿੱਚ ਇੱਕ ਕਰਾ ਕੇ ਮਤਲਬ ਵਾਇਰ ਵੂਇਰ ਨਹੀਂ ਪਾ ਕੇ ਤਾਂ ਲਗਾ ਕੇ, ਅਤੇ ਆਪਾਂ ਨੂੰ 3600 ਦੇ ਪਵਾਏ ਸੀ ਅਸੀਂ। ਅਤੇ ਨਹੀਂ ਤੁਹਾਨੂੰ ਹੁਣ ਆਵਾਜ਼ ਸੁਣਾ, ਮੈਂ ਮੰਮੀ ਦਾ ਫੋਨ ਲੈ ਗਿਆ, ਮੇਰੇ ਫੋਨ 'ਚ ਜਿੱਦਾਂ ਮੈਂ ਚਲਾਉਂਦਾ ਸੀਗਾ ਫਿਰ ਵੀਡੀਓ ਨਹੀਂ ਬਣਦੀ ਸੀ, ਉਹਨੂੰ ਅਟੈਚ ਕਰਾਂ ਮੈਂ। ਸੋ ਕਨੈਕਟ ਹੋ ਚੁੱਕਾ ਜੀ, ਲਓ ਜੀ ਕਹਿੰਦੀ ਕਨੈਕਟਡ। ਅਤੇ ਹੁਣ ਅਸੀਂ ਚਲਾਉਂਦੇ ਹਾਂ ਯੂਟਿਊਬ 'ਤੇ ਗਾਣਾ ਲਾਉਂਦੇ ਹਾਂ, ਲਓ ਜੀ ਤੁਹਾਨੂੰ ਸੁਣਾਉਂਦੇ ਹਾਂ ਮਿਊਜ਼ਿਕ। ਮਿਊਜ਼ਿਕ ਇੰਜੋਏ ਕੀਤਾ, ਮਿਊਜ਼ਿਕ ਹਿਦਾ ਆ, ਮਤਲਬ 3600 ਦੇ ਮੈਨੂੰ ਵਿੱਚ ਪਏ ਸੀ, ਮਤਲਬ ਬੇਸ ਵੀ ਕਾਫੀ ਠੀਕ ਆ, ਮਿਊਜ਼ਿਕ ਵੀ ਬਹੁਤ ਠੀਕ ਆ। ਅਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਕਿ ਵਧੀਆ ਲਵਾਇਆ। ਆਈ ਹੋਪ ਕਿ ਤੁਹਾਨੂੰ ਇਹ ਮੇਰਾ ਵਲੋਗ ਪਸੰਦ ਆਇਆ ਹੋਊਗਾ, ਅਗਰ ਪਸੰਦ ਆਇਆ ਤਾਂ ਲਾਈਕ ਸ਼ੇਅਰ ਕਮੈਂਟ ਕਰਕੇ ਜ਼ਰੂਰ ਦੱਸਿਓ। ਅਤੇ ਅੱਗੇ ਵਲੋਗ ਆਉਂਦੇ ਰਹੂਗੇ, ਅਤੇ ਜਲਦ ਹੁਣ ਨਵਾਂ ਵਲੋਗ ਕੱਲ੍ਹ ਨੂੰ ਜਾਂ ਪਰਸੋਂ ਨੂੰ ਬਣਾਵਾਂਗੇ ਇੱਕ ਨਵੇਂ ਟੋਪਿਕ ਦੇ ਨਾਲ। ਅਤੇ ਟੋਪਿਕ ਬਹੁਤ ਇਹੀ ਰਹੂਗਾ ਪਰ ਗੱਡੀ ਚੇਂਜ ਹੋਊਗੀ, ਤੁਹਾਨੂੰ ਦੱਸੂੰਗਾ, ਸਰਪ੍ਰਾਈਜ਼ ਆ, ਜ਼ਰੂਰ ਦੱਸਿਓ। ਅਤੇ ਜਿਹੜੇ ਜਿਹੜੇ ਨਵੇਂ ਚੈਨਲ 'ਤੇ ਆਏ ਹੋਏ ਆ, ਵੀਡੀਓ ਦੇਖ ਕੇ ਪਲੀਜ਼ ਉਹਨੂੰ ਸ਼ੇਅਰ ਕਰ ਦਿਆ ਕਰੋ ਜ਼ਰੂਰ। ਅਤੇ ਅੱਗੇ ਵਿੱਚ ਮਿਲਦੇ ਹਾਂ, ਟੇਕ ਕੇਅਰ, ਬਾਏ ਬਾਏ।